सब्सक्राइब करें चर्चिकला टाइम टीवी को और लेटेस्ट अपडेट पाने के लिए प्रेस करें बेल आइकन को। सत श्री अकाल जी, चढ़दी कला टाइम टीवी वेख रहे सारे दर्शकों का स्वागत है पंजाबी खबरों के इस बुलेटिन। मैं हाँ तुहाडे नाल मनदीप कौर खालसा, तो शुरुआत में एक नज़र मार लैंदे हाँ खास खबर से। कर्नाटक के सियासी संकट दरमियान सूबे के मुख्यमंत्री एच डी कुमार स्वामी ने अपना विश्वास मत किया पेश, कांग्रेस के दो विधायक रहे गैर हाजिर। मॉब लिंचिंग नूं रोकण लई जल्दी ही विशेष कानून बनावेगी मध्य प्रदेश की कमलनाथ सरकार, फर्जी गऊ रक्षकां नाल नजिठण लई कानून का मसौदा तैयार करके विधानसभा विच कीता गया पेश। पाकिस्तान के सबका प्रधानमंत्री शाहिद खाकान अब्बासी नूं राष्ट्रीय जवाबदेही ब्यूरो ने किया गिरफ्तार, मामले की पड़ताल जारी। गुरुद्वारा श्री नानक जीरा साहिब बेदर कर्नाटका तो आरंभ होया नगर कीर्तन पहुंचया पटियाले, गुरुद्वारा शहीद अकाली बाबा फूला सिंह जी विखे होया भरवां स्वागत। ते हुण खबरां विस्तार नाल। कर्नाटक दे सियासी संकट विचकार वीरवार नूं सूबे दे मुख्यमंत्री एच डी कुमार स्वामी ने अपना विश्वास मत पेश कीता है। इस दौरान कांग्रेस दे दो विधायक गैर हाजिर रहे। विश्वास मत पेश करदे होए कुमार स्वामी ने कहा कि भाजपा नूं इन्नी जल्दबाजी किस गल दी है कि वह अज ही बहस पूरी करन ते लगे होए ने। उन्हां कहा कि विरोधी नेता इन्नी जल्दबाजी विच क्यों ने। मुख्यमंत्री ने दोष लगाया कि भाजपा कर्नाटक सरकार नूं खत्म करना चाहुंदी है। उत्थे ही कर्नाटक विच संकट दे नाल घिरी गठजोड़ सरकार नूं थोड़ी राहत दिंदे होए रामलिंगा रेड्डी ने बुधवार को कहा कि उन्होंने विधानसभा तो अपना इस्तीफा वापस लेने का फैसला किया है और वह मुख्यमंत्री एच डी कुमार स्वामी वालों रखे जाने वाले विश्वास मत के समर्थन में वोट करेंगे। इस तो पहले बुधवार को कांग्रेस जेडीएस सरकार का भविख अनेरे में उदों दिखाया जदों सुप्रीम कोर्ट ने फैसले के सत्ताधारी गठजोड़ के भविख के फैसले लिए बागी विधायकों को विधानसभा सैशन में हिस्सा लेने से रोकया नहीं जा सकता। मध्य प्रदेश की कमलनाथ सरकार मॉब लिंचिंग नूं रोकण दे लई जल्दी ही विशेष कानून बनाउण जा रही है। इस तो बाद फर्जी गां राख्या की खैर नहीं होगी। कानून का मसौदा तैयार करके विधानसभा विच पेश कर दिता गया है। इस दे पास होने ते ही गां दे नां ते हिंसा करन वालियां दे खिलाफ कानून बनाउण वाला मध्य प्रदेश पहला सूबा बन जाएगा। विधानसभा विच पेश कीते गए बिल नूं हुण गौवंश की आवाजाही करन वाले संबंधी व्यक्तियों नूं एसडीएम तहसीलदार एनओसी जां परमिट देणगे। इस एनओसी जां परमिट नूं वाहन ते ला के चलन तो ही पता लग जाएगा कि यह सुरक्षित है और इस दे राही कोई गलत काम नहीं किया जा रहा। जेकर इस परमिट दे लगे होण तो बाद भी कोई कुटमार करता है तो उसके खिलाफ सख्त कार्रवाई की जाएगी और सज़ा के नाल जुर्माना भी किया जाएगा। बिल सदन में चर्चा तो बाद अज कल विच पास हो जाएगा तो राज्यपाल की मंजूरी मिलने तो बाद कानून का रूप भी ले लवेगा। पाकिस्तान के सबका प्रधानमंत्री शाहिद अब्बासी नूं राष्ट्रीय जवाबदेही ब्यूरो ने गिरफ्तार कर लिया है। दस दिए कि पाकिस्तान की फैडरल सरकार ने फैसला किया है कि बीते 10 सालों में देश के शासन करने वाले ने जिस तरह खर्चे किए ने उसकी उन्हों तो वसूली की जाएगी। इस नूं लैके कैबिनेट की बैठक में फैसला लिया गया सी और इसकी जानकारी मीडिया नूं प्रधानमंत्री की सूचना और प्रसारण मामलों की सलाहकार फिरदौस आशिक अवान और संचार मंत्री मुराद सईद ने दी। अवान ने कहा कि कैबिनेट ने बीते 10 सालों में कर्ज में डुबे देश के सबका शासकों सबका राष्ट्रपति आसिफ अली जरदारी मनमून हुसैन और सबका प्रधानमंत्री नवाज शरीफ यूसुफ रजा गिलानी राजा परवेज अशरफ और शाहिद खाकान अब्बासी की सुरक्षा मनोरंजन और कैंप दफ्तर से आम लोगों के पैसों की बर्बादी से गहरी चिंता जताई सी। कैबिनेट ने फैसला लिया है कि इन्होंने शासकों दिया फजूल खर्चिया से इस्तेमाल हुए जनता के पैसे की वसूली इन्हों तो ही की जाएगी। पाकिस्तान सिख गुरद्वारा प्रबंधक कमेटी का प्रधान नौजवान सिख नेता सतवंत सिंह नूं बनाया गया है। इस दे नाल ही साबका प्रधान बिशन सिंह दे छोटे भरा अमीर सिंह नूं पाकिस्तान कमेटी का जनरल सकत्तर बना लिया गया है। दोवें मुख आगू पहली बार पाकिस्तान दे सिखां दी श्रोमणी संस्था दे उच्च अहुदियां ते विराजमान होए ने। खालिस्तानी पक्षी पाक सिख लीडर गोपाल चावला दी शांति तो बाद एसजीपीसी दा मुड़ गठन किया गया है। पाकिस्तान सिख आगुआं दी चोण सरबसम्मति नाल औकाफ बोर्ड पाकिस्तान दे
ਦੇ ਮੁੱਖ ਦਫ਼ਤਰ ਲਾਹੌਰ ਵਿਖੇ ਕੀਤੀ ਗਈ। ਆਮਦਨ ਕਰ ਵਿਭਾਗ ਨੇ ਬੇਨਾਮੀ ਜਾਇਦਾਦਾਂ ਤੇ ਕਾਰਵਾਈ ਕਰਦੇ ਹੋਏ ਨੋਇਡਾ ਵਿੱਚ 7 ਏਕੜ ਦਾ ਪਲਾਟ ਜ਼ਬਤ ਕੀਤਾ ਹੈ। ਇਸ ਦੀ ਕੀਮਤ 400 ਕਰੋੜ ਰੁਪਏ ਦੱਸੀ ਜਾ ਰਹੀ ਹੈ। ਆਮਦਨ ਕਰ ਮੁਤਾਬਕ ਪਲਾਟ ਦੇ ਮਾਲਕਾਨਾ ਹੱਕ ਬਹੁਜਨ ਸਮਾਜ ਪਾਰਟੀ ਦੀ ਮੁਖੀ ਮਾਇਆਵਤੀ ਦੇ ਭਰਾ ਆਨੰਦ ਕੁਮਾਰ ਅਤੇ ਉਸ ਦੀ ਪਤਨੀ ਵਿਚਿਤਰਾ ਲਤਾ ਕੋਲ ਨੇ। ਮਾਇਆਵਤੀ ਨੇ ਪਿਛਲੇ ਹੀ ਦਿਨੀ ਆਨੰਦ ਨੂੰ ਬਸਪਾ ਦਾ ਕੌਮੀ ਮੀਤ ਪ੍ਰਧਾਨ ਵੀ ਥਾਪਿਆ। ਅਧਿਕਾਰੀਆਂ ਨੇ ਦੱਸਿਆ ਕਿ 16 ਜੁਲਾਈ ਨੂੰ ਦਿੱਲੀ ਦੀ ਬੇਨਾਮੀ ਰੋਕੂ ਇਕਾਈ ਨੇ ਇਸ ਪਲਾਟ ਨੂੰ ਜ਼ਬਤ ਕਰਨ ਦੇ ਆਦੇਸ਼ ਦਿੱਤੇ ਸੀ। ਆਨੰਦ ਕੁਮਾਰ ਅਤੇ ਇਸ ਜਾਇਦਾਦ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ ਕਿਸੇ ਕਰੀਬੀ ਦੇ ਨਾਂ ਤੇ ਖਰੀਦਣ ਦੇ ਇਲਜ਼ਾਮ ਨੇ। 2 ਸਾਲ ਦੀ ਜਾਂਚ ਤੋਂ ਮਗਰੋਂ ਅਧਿਕਾਰੀਆਂ ਨੇ ਇਸ ਬਾਬਤ ਪੁਖਤਾ ਸਬੂਤ ਵੀ ਹਾਸਲ ਕਰ ਰਹੇ ਨੇ। ਆਨੰਦ ਨੂੰ ਪਹਿਲਾਂ ਵੀ ਬੇਨਾਮੀ ਸੰਪਤੀ ਦੇ ਮਾਮਲੇ ਸੰਬੰਧੀ ਨੋਟਿਸ ਭੇਜੇ ਜਾ ਚੁੱਕੇ ਨੇ। ਉੱਤਰਾਖੰਡ ਦੇ ਸਾਬਕਾ ਮੁੱਖ ਮੰਤਰੀ ਮਰਹੂਮ ਨਾਰਾਇਣ ਦੱਤ ਤਿਵਾੜੀ ਦੇ ਬੇਟੇ ਰੋਹਿਤ ਸ਼ੇਖਰ ਕਤਲ ਕੇਸ ਵਿੱਚ ਦੋਸ਼ੀ ਪਤਨੀ ਅਪੂਰਵਾ ਤਿਵਾੜੀ ਦੇ ਖਿਲਾਫ਼ ਕ੍ਰਾਈਮ ਬ੍ਰਾਂਚ ਨੇ ਚਾਰਜਸ਼ੀਟ ਦਾਖਲ ਕਰ ਦਿੱਤੀ ਹੈ। ਜਾਂਚ ਟੀਮ ਨੇ ਰੋਹਿਤ ਦੀ ਪਤਨੀ ਅਪੂਰਵਾ ਸ਼ੁਕਲਾ ਨੂੰ ਇਸ ਚਾਰਜਸ਼ੀਟ ਵਿੱਚ ਮੁੱਖ ਦੋਸ਼ੀ ਬਣਾਇਆ ਹੈ। ਦੱਸ ਦਈਏ ਕਿ 16 ਅਪ੍ਰੈਲ ਨੂੰ ਰੋਹਿਤ ਅਤੇ ਅਪੂਰਵਾ ਵਿੱਚ ਕਾਫ਼ੀ ਲੜਾਈ ਹੋਈ ਸੀ ਅਤੇ ਇਸ ਦੌਰਾਨ ਅਪੂਰਵਾ ਨੇ ਰੋਹਿਤ ਦਾ ਗਲਾ ਦਬਾ ਦਿੱਤਾ ਜਿਸ ਦੇ ਕਾਰਨ ਰੋਹਿਤ ਦੀ ਮੌਤ ਹੋ ਗਈ। ਸ਼ੁਰੂਆਤੀ ਜਾਂਚ ਤੋਂ ਬਾਅਦ ਦਿੱਲੀ ਪੁਲਿਸ ਦੀ ਕ੍ਰਾਈਮ ਬ੍ਰਾਂਚ ਨੇ ਇਸ ਮਾਮਲੇ ਵਿੱਚ 24 ਅਪ੍ਰੈਲ ਨੂੰ ਉਸ ਦੀ ਪਤਨੀ ਅਪੂਰਵਾ ਨੂੰ ਗ੍ਰਿਫਤਾਰ ਕੀਤਾ ਸੀ। ਜ਼ਿਕਰਯੋਗ ਹੈ ਕਿ 16 ਅਪ੍ਰੈਲ ਨੂੰ ਰੋਹਿਤ ਸ਼ੇਖਰ ਤਿਵਾੜੀ ਕਮਰੇ ਵਿੱਚ ਮ੍ਰਿਤਕ ਹਾਲਤ ਵਿੱਚ ਮਿਲਿਆ ਸੀ। ਪੰਜਾਬ ਦੇ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਅਵਾਰਾ ਗਊਆਂ ਦੀ ਸਾਂਭ ਸੰਭਾਲ ਬਾਰੇ ਅਹਿਮ ਬਿਆਨ ਦਿੱਤਾ ਹੈ। ਉਨ੍ਹਾਂ ਹਿੰਦੂ ਸੰਗਠਨਾਂ ਨੂੰ ਅਪੀਲ ਕੀਤੀ ਹੈ ਕਿ ਉਹ ਉਸ ਗਊ ਦੀ ਨਸਲ ਦੀ ਨਿਸ਼ਾਨਦੇਹੀ ਕਰਨ ਜਿਸ ਨੂੰ ਸ੍ਰੀ ਕ੍ਰਿਸ਼ਨ ਜੀ ਨੇ ਸੰਭਾਲਿਆ ਸੀ। ਬਾਜਵਾ ਨੇ ਕਿਹਾ ਕਿ ਅੱਜ ਕੱਲ੍ਹ ਗਊਆਂ ਦੀਆਂ ਬਹੁਤੀਆਂ ਨਸਲਾਂ ਵਿਦੇਸ਼ੀ ਨੇ ਅਤੇ ਹਰੇਕ ਨਸਲ ਦੀ ਗਊ ਦੀ ਸਾਂਭ ਸੰਭਾਲ ਕਰਨੀ ਬਹੁਤ ਮੁਸ਼ਕਲ ਹੈ। ਉਨ੍ਹਾਂ ਹਿੰਦੂ ਸੰਗਠਨਾਂ ਨੂੰ ਅਪੀਲ ਕੀਤੀ ਕਿ ਉਹ ਸਾਂਭਣ ਵਾਲੀ ਗਊ ਦੀ ਨਸਲ ਦੀ ਨਿਸ਼ਾਨਦੇਹੀ ਕਰਨ ਤਾਂ ਜੋ ਸਰਕਾਰ ਉਸ ਬਾਬਤ ਕੰਮ ਕਰ ਸਕੇ। ਮੈਂ ਕਿਸੇ ਮੱਠ ਕਿਸੇ ਵੀ ਹਿੰਦੂ ਸੰਸਥਾ ਕੋਈ ਆਰੀਆ ਸਮਾਜੀ ਕੋਈ ਵੀ ਜਾਂ ਸਰਕਾਰ ਹੀ ਮੈਂ ਚਾਹੂੰਗਾ ਕਿ ਇੱਕ ਡੈਫੀਨੇਸ਼ਨ ਬਣ ਜਾਵੇ ਜਿਸ ਗਾਏ ਕੋ ਕ੍ਰਿਸ਼ਨ ਜੀ ਨੇ ਪ੍ਰੋਟੈਕਟ ਕੀਆ ਥਾ ਕਿਆ ਉਸੀ ਸਾਰੀ ਗਾਏ ਉਸਮੇ ਆਤੀ ਹੈ। ਮੇਰਾ ਵਿਚਾਰ ਇਹ ਹੈ ਵੀ ਜੋ ਗਾਏ ਇਜ਼ਰਾਇਲ ਸੇ ਆਈ ਹੈ, ਜੋ ਗਾਏ ਨਿਊਜ਼ੀਲੈਂਡ ਸੇ ਆਈ ਹੈ, ਜੋ ਗਾਏ ਨਿਊਜ਼ੀਲੀਆ ਸੇ ਆਈ ਹੈ, ਇਟਸ ਅ ਡਿਫਰੈਂਟ ਬਰੀਡ। ਸੋ ਥੋੜ੍ਹਾ ਜਿਹਾ ਮੈਂ ਸਾਰੇ ਲੋਕੋ ਸੇ ਅਪੀਲ ਕਰਨਾ ਚਾਹਤਾ ਹੂੰ ਵੋ ਡਿਫਾਈਨ ਕਰ ਦੇ ਹਮ ਪੜੀ ਗਾਂ ਕੋ ਪ੍ਰੋਟੈਕਟ ਕਰਨਾ ਹੈ ਕਿ ਸਾਰੀ ਗਊ ਕੋ ਪ੍ਰੋਟੈਕਟ ਕਰਨਾ ਹੈ। ਅਗਰ ਪ੍ਰੋਟੈਕਟ ਕਰਨਾ ਹੈ ਫਿਰ ਰੱਖਣਾ ਹੈ ਤਾਂ ਫਿਰ ਗਵਰਨਮੈਂਟ ਆਫ ਇੰਡੀਆ ਕੋ ਸਭ ਬਹੁਤ ਬੜਾ ਬਜਟ ਰੱਖਣਾ ਪੜੇਗਾ ਇਨਕੋ ਅਰੇਂਜ ਕਰਨੇ ਕੇ ਲੀਏ। ਅਬ ਅਵਾਰਾ ਘੁੰਮ ਰਹੇ ਹੈ, ਕਿਸਾਨੋ ਕੋਈ ਫਸਲ ਖਾ ਰਹੇ ਹੈ, ਰਾਤ ਕੋ ਐਕਸੀਡੈਂਟ ਕਾ ਕਾਰਨ ਬਣ ਰਹੇ ਹੈ। ਸੋ ਮੇਰਾ ਇਹ ਵਿਚਾਰ ਹੈ ਕਿ ਇਸ ਗਾਏ ਕੀ ਡੈਫੀਨੇਸ਼ਨ ਹੋ ਜਾਣੀ ਚਾਹੀਏ ਜਿਸ ਕੋ ਕ੍ਰਿਸ਼ਨ ਮਹਾਰਾਜ ਜੀ ਨੇ ਪ੍ਰੋਟੈਕਟ ਕੀਆ ਥਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਜਨਮ ਸ਼ਤਾਬਦੀ ਸਮਾਗਮਾਂ ਦੇ ਮੌਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਖਾਸ ਸਮਾਗਮ ਕਰਵਾਏ ਜਾ ਰਹੇ ਨੇ। ਇਸ ਤਹਿਤ ਸੁਲਤਾਨਪੁਰ ਲੋਧੀ ਵਿਖੇ 12 ਨਵੰਬਰ ਨੂੰ ਵਿਸ਼ਾਲ ਸਮਾਗਮ ਕਰਵਾਇਆ ਜਾਵੇਗਾ। ਇਸ ਤੋਂ ਇਲਾਵਾ 1 ਤੋਂ 13 ਨਵੰਬਰ ਤੱਕ ਖਾਸ ਪ੍ਰੋਗਰਾਮ ਵੀ ਉਲੀਕੇ ਗਏ ਨੇ। ਇਸੇ ਤਹਿਤ ਸ਼ਾਨਦਾਰ ਕੀਰਤਨ ਦਰਬਾਰ ਵੀ ਕਰਵਾਏ ਜਾਣਗੇ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਭਾਈ ਗੋਬਿੰਦ ਸਿੰਘ ਲੌਂਗੋਵਾਲ ਨੇ ਦੱਸਿਆ ਕਿ 20 ਅਕਤੂਬਰ ਤੋਂ 20 ਨਵੰਬਰ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੇਤ ਸਾਰੇ ਤਖਤਾਂ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਦੇ ਨਿਰਧਾਰਤ ਰਾਗਾਂ ਵਿੱਚ ਕੀਰਤਨ ਹੋਣਗੇ। ਇਹ ਕੀਰਤਨ ਹਜ਼ੂਰੀ ਰਾਗੀ ਕਰਨਗੇ। ਸ਼੍ਰੋਮਣੀ ਕਮੇਟੀ ਅਧੀਨ ਆਉਣ ਵਾਲੇ ਕਿਸੇ ਵੀ ਗੁਰਦੁਆਰਾ ਸਾਹਿਬ ਵਿੱਚ ਜ਼ਰੂਰਤ ਮੁਤਾਬਕ ਹਜ਼ੂਰੀ ਰਾਗੀ ਭੇਜੇ ਜਾਣਗੇ ਜਿੱਥੇ ਪਾਠ ਕਰਵਾਏ ਜਾਣਗੇ। ਪਾਕਿਸਤਾਨ ਤੋਂ ਸੁਲਤਾਨਪੁਰ ਲੋਧੀ ਨੂੰ ਆਉਣ ਵਾਲੇ ਅੰਤਰਰਾਸ਼ਟਰੀ ਨਗਰ ਕੀਰਤਨ ਦੇ ਹਫ਼ਤਾ ਲੇਟ ਹੋਣ 'ਤੇ ਲੌਂਗੋਵਾਲ ਨੇ ਕਿਹਾ ਕਿ ਇਸ ਪਿੱਛੇ ਸਿਰਫ ਇੱਕ ਹੀ ਕਾਰਨ ਹੈ ਕਿਉਂਕਿ ਮੌਸਮ ਵਿਭਾਗ ਵੱਲੋਂ ਅਜਿਹੇ ਸੰਕੇਤ ਜਾਰੀ ਕੀਤੇ ਗਏ ਸਨ ਕਿ ਇਹਨਾਂ ਦਿਨਾਂ ਵਿੱਚ ਤੇਜ਼ ਹਵਾਵਾਂ ਅਤੇ ਬਾਰਿਸ਼ ਅਤੇ ਹਨੇਰੀ ਦਾ ਖਦਸ਼ਾ ਹੈ। ਇਹ ਨਗਰ ਕੀਰਤਨ ਵਿੱਚ ਵਿਘਨ ਪਾ ਸਕਦੇ ਨੇ। ਸੁਲਤਾਨਪੁਰ ਦੀ ਪਾਵਨ ਧਰਤੀ ਦੇ ਉੱਤੇ 12 ਨਵੰਬਰ ਨੂੰ ਬਹੁਤ ਵੱਡੀ ਪੱਧਰ 'ਤੇ ਵਿਸ਼ਾਲ ਜਿਹੜਾ ਹੈ 12 ਨਵੰਬਰ ਨੂੰ ਉੱਥੇ ਮਨਾਇਆ, ਜਿਹੜਾ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਣਾ ਹੈ ਅਤੇ ਉਦੋਂ ਪਹਿਲਾਂ ਤਕਰੀਬਨ 1 ਨਵੰਬਰ ਤੋਂ ਲੈ ਕੇ 13 ਨਵੰਬਰ ਤੱਕ ਲਗਾਤਾਰ ਦੇ ਜਿਹੜੇ ਪ੍ਰੋਗਰਾਮ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਲੀਕੇ ਗਏ ਨੇ। ਇਹਦੇ ਵਿੱਚ ਇੱਕ ਵਿਸ਼ੇਸ਼ ਪ੍ਰੋਗਰਾਮ ਜਿਹੜਾ ਹੈ ਉਹ ਹੈ ਸੋ ਇਸ ਤਰ੍ਹਾਂ ਅਸੀਂ ਅੱਜ ਇੱਕ ਫੈਸਲਾ ਇਹ ਵੀ ਕੀਤਾ ਹੈ ਕਿ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜੋ ਸਾਡੇ ਹਜ਼ੂਰੀ ਰਾਗੀ ਆਪਣਾ ਕੀਰਤਨ ਕਰਦੇ ਨੇ ਔਰ 20 ਨਵੰਬਰ ਤੋਂ ਲੈ ਕੇ ਉਹਨਾਂ 20 ਅਕਤੂਬਰ ਤੋਂ ਅਤੇ 20 ਨਵੰਬਰ ਤੱਕ ਗੁਰੂ ਨਾਨਕ ਦੇਵ ਸਾਹਿਬ ਦੀ ਪਵਿੱਤਰ ਬਾਣੀ ਔਰ ਨਿਰਧਾਰਤ ਰਾਗਾਂ ਦੇ ਵਿੱਚ ਜਿਹੜਾ ਹੈ ਅੱਜ ਜਿਸ ਤਰ੍ਹਾਂ ਦਾ ਮੌਸਮ ਚੱਲ ਰਿਹਾ ਹੈ ਅਤੇ ਮੌਸਮ ਵਿਭਾਗ ਵੱਲੋਂ ਸਾਨੂੰ ਸੰਕੇਤ ਆਏ ਸੀ ਕਿ ਉਹਨਾਂ ਦੇ ਦਿਨਾਂ ਦੇ ਵਿੱਚ ਮੌਸਮ ਬਹੁਤ ਖਰਾਬ ਹੋ ਜਾਣਾ ਅਤੇ ਤੇਜ਼ ਹਵਾਵਾਂ ਚੱਲਣਗੀਆਂ
ਅਤੇ ਬਾਰਸ ਬਹੁਤ ਹੋ ਜਾਣੀ ਹੈ ਉਹਦੇ ਕਰਕੇ ਕੱਲ੍ਹ ਸਾਰੀ ਸਰਜੰਤ ਕਮੇਟੀ ਮੀਟਿੰਗ ਹੋਈ ਉੱਥੇ ਸਾਰਿਆਂ ਸੋਚ ਕੇ ਹੁਣ ਇੱਕ ਹਫ਼ਤਾ ਅਸੀਂ ਅੱਗੇ ਕਰ ਲਿਆ ਹੁਣ 1 ਅਗਸਤ ਤੋਂ ਸ਼੍ਰੀ ਨਨਕਾਣਾ ਸਾਹਿਬ ਦੇ ਉਸ ਪਾਵਨ ਧਰਤੀ ਤੋਂ ਉਹ ਵਿਸ਼ਾਲ ਨਗਰ ਕੀਰਤਨ ਅੰਤਰਰਾਸ਼ਟਰੀ ਨਗਰ ਕੀਰਤਨ ਜਿਹੜਾ ਉਹ ਆਰੰਭ ਹੋਏਗਾ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਸ੍ਰੀ ਨਾਨਕ ਜੀਰਾ ਸਾਹਿਬ ਬਿਦਰ ਕਰਨਾਟਕਾ ਤੋਂ ਆਰੰਭ ਹੋਇਆ ਨਗਰ ਕੀਰਤਨ ਪੰਜਾਬ ਪਹੁੰਚ ਗਿਆ ਏ, ਜਿੱਥੇ ਸ਼ੰਭੂ ਬੈਰੀਅਰ ਤੇ ਜੈਕਾਰਿਆਂ ਦੀ ਗੂੰਜ ਵਿੱਚ ਪੰਜਾਬ ਪੁਲਿਸ ਦੀ ਟੁਕੜੀ ਨੇ ਪ੍ਰਕਾਸ਼ ਪੁਰਬ ਯਾਤਰਾ ਨੂੰ ਸਲਾਮੀ ਦਿੱਤੀ। ਉੱਥੇ ਹੀ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਜੀ ਵਿਖੇ ਵੀ ਯਾਤਰਾ ਦਾ ਸਵਾਗਤ ਕੀਤਾ ਗਿਆ। ਪੇਸ਼ ਇਸ ਬਾਰੇ ਸਾਡੀ ਇਹ ਖਾਸ ਰਿਪੋਰਟ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਨਾਨਕ ਜੀਰਾ ਸਾਹਿਬ ਬਿਦਰ ਕਰਨਾਟਕਾ ਤੋਂ ਆਰੰਭ ਹੋਇਆ ਨਗਰ ਕੀਰਤਨ ਪੜਾਅ ਦਰ ਪੜਾਅ ਅੱਗੇ ਵੱਧ ਰਿਹਾ। ਇਹ ਨਗਰ ਕੀਰਤਨ ਪੰਜਾਬ ਪਹੁੰਚਿਆ। ਸ਼ੰਭੂ ਬੈਰੀਅਰ ਉੱਤੇ ਜੈਕਾਰਿਆਂ ਦੀ ਗੂੰਜ 'ਚ ਪੰਜਾਬ ਪੁਲਿਸ ਦੀ ਟੁਕੜੀ ਨੇ ਪ੍ਰਕਾਸ਼ ਪੁਰਬ ਯਾਤਰਾ ਨੂੰ ਸਲਾਮੀ ਦਿੱਤੀ। ਇਸ ਮੌਕੇ ਵੱਡੀ ਗਿਣਤੀ 'ਚ ਸਿੱਖ ਸੰਗਤ ਮੌਜੂਦ ਰਹੀ। ਨਗਰ ਕੀਰਤਨ ਦੇ ਅਗਲੇ ਪੜਾਅ ਗੁਰਦੁਆਰਾ ਅਕਾਲੀ ਬਾਬਾ ਫੂਲਾ ਸਿੰਘ ਜੀ ਵਿਖੇ ਵੀ ਨਗਰ ਕੀਰਤਨ ਦਾ ਖਾਲਸਾਈ ਪਰੰਪਰਾਵਾਂ ਨਾਲ ਸਵਾਗਤ ਕੀਤਾ ਗਿਆ। ਇਸ ਮੌਕੇ ਸ੍ਰੀ ਗੁਰੂ ਹਰਿਕ੍ਰਿਸ਼ਨ ਪਬਲਿਕ ਸਕੂਲਾਂ ਦੇ ਬੱਚਿਆਂ ਅਤੇ ਬੈਂਡ ਪਾਰਟੀ ਨੇ ਨਗਰ ਕੀਰਤਨ ਦਾ ਸ਼ਾਨਦਾਰ ਸਵਾਗਤ ਕੀਤਾ। ਇਸ ਮੌਕੇ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਪ੍ਰਬੰਧਕੀ ਕਮੇਟੀ ਦੇ ਪ੍ਰਧਾਨ ਅਤੇ ਅਦਾਰਾ ਚੜ੍ਹਦੀ ਕਲਾ ਦੇ ਚੇਅਰਮੈਨ ਸਰਦਾਰ ਜਗਜੀਤ ਸਿੰਘ ਦਰਦੀ ਨੇ ਯਾਤਰਾ ਨਾਲ ਆਈਆਂ ਸੰਗਤਾਂ ਨੂੰ ਜੀ ਆਇਆਂ ਨੂੰ ਕਿਹਾ। ਇਸ ਮੌਕੇ ਉਹਨਾਂ ਯਾਤਰਾ ਨਾਲ ਆਏ ਪਤਵੰਤਿਆਂ ਦਾ ਸਨਮਾਨ ਵੀ ਕੀਤਾ। ਇਸ ਮੌਕੇ ਸਰਦਾਰ ਜਗਜੀਤ ਸਿੰਘ ਦਰਦੀ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਦੇ ਆਗੂ, ਬੁੱਢਾ ਦਲ ਦੇ ਮੁਖੀ ਬਾਬਾ ਬਲਵੀਰ ਸਿੰਘ 96 ਕਰੋੜੀ, ਚੜ੍ਹਦੀ ਕਲਾ ਟਾਈਮ ਟੀਵੀ ਦੇ ਡਾਇਰੈਕਟਰ ਸਰਦਾਰ ਸਤਵੀਰ ਸਿੰਘ ਦਰਦੀ, ਮੈਡਮ ਜਸਵਿੰਦਰ ਕੌਰ ਦਰਦੀ, ਡਾਕਟਰ ਇੰਦਰਪ੍ਰੀਤ ਕੌਰ, ਗੁਰਲੀਨ ਕੌਰ ਅਤੇ ਚੜ੍ਹਦੀ ਕਲਾ ਟਾਈਮ ਟੀਵੀ ਦੇ ਚੈਨਲ ਹੈੱਡ ਸਰਦਾਰ ਸਾਹਿਬ ਸਿੰਘ ਨੇ ਵੀ ਸ਼ਿਰਕਤ ਕੀਤੀ। ਇਸ ਮੌਕੇ ਆਪਣੇ ਸੰਬੋਧਨ ਦੌਰਾਨ ਸਰਦਾਰ ਜਗਜੀਤ ਸਿੰਘ ਦਰਦੀ ਨੇ ਕਿਹਾ ਕਿ ਨਗਰ ਕੀਰਤਨ ਦੇ ਪਟਿਆਲਾ ਪੁੱਜਣ ਉੱਤੇ ਇਲਾਕੇ ਭਰ ਦੀਆਂ ਸੰਗਤਾਂ 'ਚ ਵੱਡਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਦੱਸ ਦਈਏ ਕਿ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਨਗਰ ਕੀਰਤਨ ਦਾ ਰਾਤ ਦਾ ਵਿਸ਼ਰਾਮ ਰਿਹਾ। 2 ਜੂਨ ਤੋਂ ਆਰੰਭ ਹੋਈ ਯਾਤਰਾ ਹਿੰਦੁਸਤਾਨ ਦੀਆਂ 19 ਸਟੇਟਾਂ 'ਚੋਂ ਘੁੰਮਦੀ ਹੋਈ ਇਹ ਗੁਰੂ ਨਾਨਕ ਸਾਹਿਬ ਦੇ 550 ਸਾਲਾ ਪ੍ਰਕਾਸ਼ ਉਤਸਵ ਨੂੰ ਨਤਮਸਤਕ ਹੋ ਰਹੀ ਹੈ। ਅੱਜ ਗੁਰੂ ਤੇਗ ਬਹਾਦਰ ਸਾਹਿਬ ਦੇ ਸਪੁੱਤਰ ਇਤਿਹਾਸਕ ਪਟਿਆਲਾ ਸ਼ਹਿਰ ਵਿੱਚ ਜਦੋਂ ਇਹ ਯਾਤਰਾ ਪ੍ਰਵੇਸ਼ ਕਰ ਰਹੀ ਹੈ ਤਾਂ ਗੁਰਦੁਆਰਾ ਸ਼ਹੀਦ ਅਕਾਲੀ ਬਾਬਾ ਫੂਲਾ ਸਿੰਘ ਵਿਖੇ ਹਜ਼ਾਰਾਂ ਦੀ ਗਿਣਤੀ ਵਿੱਚ ਜੁੜੀਆਂ ਹੋਈਆਂ ਸੰਗਤਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਸਵਾਰੀ ਜੋ ਹੱਥ ਲਿਖਤ ਬੀੜ ਇਸ ਯਾਤਰਾ ਵਿੱਚ ਨਾਲ ਪ੍ਰਕਾਸ਼ਮਾਨ ਹੈ ਨਮਸਕਾਰ ਕਰਨ ਲਈ ਸੰਗਤਾਂ ਬੜੇ ਸ਼ਰਧਾ ਨਾਲ ਬੜੇ ਪਿਆਰ ਨਾਲ ਉਡੀਕ ਰਹੀਆਂ ਹਨ। ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਸਰੂਪ ਲਈ ਸੁੰਦਰ ਮਾਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਚੱਲ ਰਹੇ ਹਨ, ਛਬੀਲਾਂ ਚੱਲ ਰਹੀਆਂ ਹਨ। ਇਹ ਇਤਿਹਾਸਕ ਦਿਨ ਸਾਡੀ ਜ਼ਿੰਦਗੀ ਦੇ ਵਿੱਚ 550 ਸਾਲਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਹ ਪ੍ਰਕਾਸ਼ ਉਤਸਵ ਸਾਡੇ ਲਈ ਬਖਸ਼ਿਸ਼ਾਂ ਰਹਿਮਤਾਂ ਲੈ ਕੇ ਆਵੇ ਤਾਂ ਜੋ ਸਾਨੂੰ ਗੁਰੂ ਨਾਨਕ ਸਾਹਿਬ ਦੀ ਵੱਡੀ ਵਡਿਆਈ ਸਮਝ ਆ ਸਕੇ ਕਿ ਵਾਹਿਗੁਰੂ ਨੇ ਆਪ ਆਪਣਾ ਰੂਪ ਬਦਲ ਕੇ ਆਪ ਨਾਰਾਇਣ ਕਲਾਧਾਰ ਜਗ ਮੈਂ ਪਰਿਓ। ਵਾਹਿਗੁਰੂ ਨੇ ਆਪਣਾ ਰੂਪ ਬਦਲ ਲਿਆ ਸੀ ਅਤੇ ਗੁਰੂ ਨਾਨਕ ਸਾਹਿਬ ਦੇ ਰੂਪ ਵਿੱਚ ਚੜ੍ਹਿਆ ਸੋਧਨ ਲੁਕਾਈ ਸਾਰਾ ਸੰਸਾਰ ਰਟਨ ਕਰਕੇ ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ। ਨਾਨਕ ਜੀਰਾ ਬਿਦਰ ਤੋਂ ਕਰਨਾਟਕ ਦੀ ਧਰਤੀ ਤੋਂ ਜੋ ਇੱਥੋਂ 2000 ਕਿਲੋਮੀਟਰ ਦੂਰ ਹੈ ਉੱਥੋਂ ਚਲੀ ਇਸ ਯਾਤਰਾ ਨੂੰ ਦੇਖਣ ਲਈ ਆਏ ਹਾਂ। ਜੇ ਸਾਨੂੰ ਇਹ ਪਤਾ ਲੱਗ ਜਾਏ ਕਿ ਗੁਰੂ ਨਾਨਕ ਦੇਵ ਜੀ 500 ਸਾਲ ਪਹਿਲਾਂ ਬਿਦਰ ਵਿੱਚ ਗਏ ਸਨ, ਜਿੱਥੇ ਜਿੱਥੇ ਗੁਰੂ ਸਾਹਿਬ ਗਏ ਉੱਥੇ ਗੁਰੂ ਨਾਨਕ ਦਾ ਨਿਰਮਲ ਪੰਥ ਫੈਲਿਆ, ਸਿੱਖੀ ਦੀ ਖੁਸ਼ਬੂ ਫੈਲੀ ਅਤੇ ਸਿੱਖ ਧਰਮ ਦੀ ਬੁਨਿਆਦ ਰੱਖੀ ਗਈ। ਪੰਜਾਬ ਦੇ ਪਾਣੀਆਂ ਦੇ ਮੁੱਦੇ ਤੇ ਲੋਕ ਇਨਸਾਫ ਪਾਰਟੀ ਵੱਲੋਂ ਸਾਡਾ ਪਾਣੀ ਸਾਡਾ ਹੱਕ ਜਨ ਅੰਦੋਲਨ ਸ਼ੁਰੂ ਕੀਤਾ ਗਿਆ ਹੈ। ਇਸ ਤਹਿਤ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ ਸਿਮਰਜੀਤ ਸਿੰਘ ਬੈਂਸ ਬਰਨਾਲਾ ਪਹੁੰਚੇ। ਇਸ ਦੌਰਾਨ ਉਹਨਾਂ ਪਾਣੀਆਂ ਦੇ ਮੁੱਦੇ ਤੇ ਸਰਕਾਰ ਨੂੰ ਆੜੇ ਹੱਥੀਂ ਲਿਆ। ਜਿੱਥੇ ਉਹਨਾਂ ਪੰਜਾਬ ਦੇ ਦਰਿਆਈ ਪਾਣੀ ਲੁੱਟੇ ਜਾਣ ਦੀ ਗੱਲ ਕੀਤੀ, ਉੱਥੇ ਹੀ ਉਹਨਾਂ ਰਾਜਸਥਾਨ ਨੂੰ ਜਾਂਦੇ ਨਹਿਰੀ ਪਾਣੀ ਦੀ ਕੀਮਤ ਵਸੂਲਣ ਲਈ ਵੀ ਪੰਜਾਬ ਵਿਧਾਨ ਸਭਾ ਦੀ ਪਟੀਸ਼ਨ ਕਮੇਟੀ ਕੋਲ ਪਟੀਸ਼ਨ ਦਾਖਲ ਕਰਨ ਦੀ ਗੱਲ ਕਹੀ। ਬੈਂਸ ਨੇ ਕਿਹਾ ਕਿ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰਨ ਤੇ ਪੰਜਾਬ ਨੂੰ ਬੰਜਰ ਹੋਣ ਤੋਂ ਬਚਾਉਣ ਦੇ ਲਈ ਸਾਡਾ ਪਾਣੀ ਸਾਡਾ ਹੱਕ ਜਨ ਅੰਦੋਲਨ ਕਰ ਕੀਤਾ ਜਾ ਰਿਹਾ ਹੈ। ਇਸ ਅੰਦੋਲਨ ਦੇ ਤਹਿਤ 2 ਮਹੀਨਿਆਂ ਦੇ ਅੰਦਰ 21 ਲੱਖ ਲੋਕਾਂ ਦੇ ਦਸਤਖਤਾਂ ਵਾਲੀ ਪਟੀਸ਼ਨ ਪੰਜਾਬ ਵਿਧਾਨ ਸਭਾ ਪਟੀਸ਼ਨ ਕਮੇਟੀ ਕੋਲ ਦਾਇਰ ਕੀਤੀ ਜਾਵੇਗੀ। ਸਾਡਾ ਹੱਕ ਜਿਹੜੀ ਡਰਾਈਵ ਸਟਾਰਟ ਕੀਤੀ ਹੈ, ਮੈਂ ਬਰਨਾਲੇ ਪਹੁੰਚਿਆ। ਲੋਕ ਇਨਸਾਫ ਪਾਰਟੀ ਦੇ ਸਾਥੀ ਟੀਚਾ ਸੀ ਰੱਖਿਆ ਕਿ ਹਰ ਘਰ ਜਾ ਕੇ
ਜਿਹੜਾ ਅਸੀਂ ਲਿਟਰੇਚਰ ਪ੍ਰਿੰਟ ਕਰਾਇਆ ਇਹ ਹਰ ਘਰ ਦੇ ਵਿੱਚ ਜਾਣਕਾਰੀ ਦੇਣ ਵਾਸਤੇ ਹੈ ਕਿ ਪਾਣੀ ਦੇ ਉੱਤੇ ਤੁਹਾਡਾ ਪੰਜਾਬ ਦੇ ਲੋਕੋ ਕਾਨੂੰਨ ਅਧਿਕਾਰ ਹੈ, ਇਹਦੀ ਕੀਮਤ ਰਾਜਸਥਾਨ ਤੋਂ ਵਸੂਲ ਕਰੋ ਕਿਉਂਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਸਰਕਾਰੀ ਮਤਾ ਪਾਸ ਹੋ ਚੁੱਕਿਆ। ਜੇ ਕੀਮਤ ਵਸੂਲ ਨਹੀਂ ਕਰਨੀ ਫਿਰ ਰਾਜਸਥਾਨ ਨੂੰ ਜਾਂਦਾ ਪਾਣੀ ਕਰੋ ਬੰਦ, ਇਹ ਪਾਣੀ ਦਿਓ ਪੰਜਾਬ ਦੇ ਕਿਸਾਨ ਨੂੰ ਤਾਂ ਜਿਹੜਾ 14 ਲੱਖ ਦੇ ਕਰੀਬ ਟਿਊਬਵੈੱਲ ਧਰਤੀ ਥੱਲਿਓਂ ਮਜਬੂਰੀ ਵੱਸ ਸਾਨੂੰ ਖੇਤੀਬਾੜੀ ਲਈ ਪਾਣੀ ਕੱਢਣਾ ਪੈ ਰਿਹਾ, ਐਟਲੀਸਟ ਅਸੀਂ ਉਹ ਬੰਦ ਕਰੀਏ। 25,000 ਕਰੋੜ ਰੁਪਈਆ ਸਾਲਾਨਾ ਡੀਜ਼ਲ, ਬਿਜਲੀ, ਮੈਂਟੀਨੈਂਸ ਟਿਊਬਵੈੱਲਾਂ ਦੀ, ਖਾਦਾਂ 'ਤੇ ਜਿਹੜਾ ਖਰਚ ਹੋ ਰਿਹਾ ਉਹ ਸਾਨੂੰ ਬਚ ਸਕਦਾ, ਜਾਂ 16 ਲੱਖ ਕਰੋੜ ਰੁਪਏ ਜਿਹੜਾ ਅਸੀਂ ਰਾਜਸਥਾਨ ਤੋਂ ਪਾਣੀ ਦੀ ਕੀਮਤ ਦਾ ਲੈਣਾ ਉਹ ਵਸੂਲੀ। ਇਹਦੇ ਵਾਸਤੇ ਅਸੀਂ ਕੰਪੇਨ ਸਟਾਰਟ ਕੀਤੀ ਆ ਪੂਰੇ ਪੰਜਾਬ ਤੋਂ, ਪੂਰੀ ਦੁਨੀਆ 'ਚ ਵੱਸਦੇ ਪੰਜਾਬੀਆਂ ਤੋਂ ਸਿਗਨੇਚਰ ਮੁਹਿੰਮ। 21 ਲੱਖ ਲੋਕਾਂ ਤੋਂ ਅਸੀਂ ਇਹ ਦਸਖਤੀ ਮੁਹਿੰਮ ਇੱਕ ਪਟੀਸ਼ਨ ਕੇਸ ਦੇ ਰੂਪ 'ਚ ਪਟੀਸ਼ਨ ਕਮੇਟੀ ਪੰਜਾਬ ਵਿਧਾਨ ਸਭਾ ਦੇ ਵਿੱਚ ਦਾਇਰ ਕਰ। ਪੰਜਾਬੀ ਖਬਰਾਂ ਦੇ ਇਸ ਬੁਲੇਟਿਨ ਵਿੱਚ ਫਿਲਹਾਲ ਇੰਨੇ, ਹੁਣ ਤੁਸੀਂ ਮੈਨੂੰ ਮਨਦੀਪ ਕੌਰ ਖਾਲਸਾ ਨੂੰ ਦਿਓ ਆਗਿਆ। ਧੰਨਵਾਦ ਜੀ।